اعوذ باللہ من الشیطان الرجیم، بسم اللہ الرحمن الرحیم، اللہم صلی علی محمد و علی محمد و بارک وسلم. پروگرام قلمکار رل امید سر نے سٹوڈیو تو لائیو عبدالرحمن بٹ تو سانی خدمت کی حاضر ہے. اج اساں پٹھواری شیرخانی نا تساں واسطے اہتمام کیتا، دور نزدیک بیرون ملک جڑے لوگ بیٹھے ہو، اپنے ملک پاکستان جڑے بیٹھے ہو، اج انہاں واسطے اساں محفل شیرخانی نا انتظام کیتا. اج جڑے ساڑے شاعر شیر خان ہے وہ جناب چودھری محمد اشراق صاحب جنہاں تعلق کہوٹے نالا، اور انہاں نے استاد جناب عابد محمود صاحب جنہاں تعلق دو دلی پلاکھر نالا. انہاں دواں استاد اور شاگرد نے درمیان اج شیر خانی نا مقابلہ بھی ہو سی. ستار نواز جڑے وے ساڑے انہاں نا فہیم الرحمان آ صدقہ بات کرن سیدھا نا انہاں تعلق آ، کڑا نواز جڑے کڑے پرے انہوں نے عبدل باسط کوٹا اور محمد جہانگیر چھنی منگرال تو جی، آفتاب صاحب کوٹے تو، تے راجہ سعید صاحب پورا یال تو. اے جناب کڑا نواز بھی ساڑے دوست بھی انہوں نے لائے، تے انہوں نے تعارف تو بعد ایک شعر میں تساں نظر کر ساں، تے پھر جناب انشاءاللہ شعر جڑے بھی وہ سازینے نال جڑے تساں پیش ہو سن. شعر ہے جناب مرزا شرزمان صاحب نا، تو لکھنے کہ ہاں خاکی تے خاک وچ گم مستی، ہاں خاکی تے خاک وچ گم مستی، روح خاک وچ خاطر فیقون پھرنا، تتا نفی خمار نے یوش مینو، باغی یوش تھی میرا مضمون پھرنا. اچا فلسفے منطق تصوراں تھی، میرے فکر نو لے کے جنون پھرنا، دیون مرزے نے سخن سواد کیوں نہ، عرف عرف بچ جگر نہ خون پھرنا. تو ایک انور فراق صاحب نے گل یاد آ گئی، لکھنے کے خونے جگر نل قلم جو لکھ جانا، او محبت دا رہسی عنوان زندہ، صاحب دلان دی نہیں داستان مکدی، رہسن اشر تک اشر سامان زندہ. فضاواں بچ ابر دے روپ اندر پتلے خاک دے رہسن ارمان زندہ، انور موت نہیں انہاں نو مار سکدی، رہسن سخن نالے سخن دان زندہ. وچ مجلس دے رنداں دی خاص خاطر مضمون شروع ہوئی ہے، دو ترے شعر تساں نظر. وچ مجلس دے رنداں دی خاص خاطر، پلٹ مشک سرائیاں نو پری جاواں، آوے تشنگی نہ میرے مضمون اندر، وچ طرز عرفان میں تری جاواں. او پاویں کتنا یاراں نا شور ہوئے، گل سچی تے سدھی میں کری جاواں، تیرے رستیوں کدی جی اٹا واجد، وچ جان نارے جہنم نے سڑی جاما. تے اج جناب شیرخانی نا مقابلہ جڑا تساں کی میں اگے دسی چکی ہاں، چودھری جناب عابد محمود صاحب تو دلی پرا کھلا لے شیر خان نے، اور انہاں نے شاگرد دے نال محمد اشراق صاحب جنہاں تعلق کوٹے نالا. تے ہن جناب سنو محفل شیرخانی. جی عابد صاحب Thank you.
بسم اللہ الرحمن الرحیم. جتنے بھی حاضرین محفل ناظرین اس محفل کی سننے ہو دور دراز تو سارے میری طرفوں محمد اشراق چودھری طرفوں السلام علیکم و رحمۃ اللہ وبرکاتہ. کوشش کرساں جو کچھ جاننا ہے انشاءاللہ تساں دی فرمائش بھی پوری کرساں. سب تو پہلا شعر جناب حیام سرکار نے لکھا آیا. سرکار لکھنے کے میرے مولا کرو نظر فرما مولا کرو دی نظر فرما مولا وہ تیری نعمت بغیر کس کو دے رو Oh, yeah.
پوری کر سا تے ہن جناب جی آب صاحب میرے مالکا او کک بھی دے میرے او پلے کک بھی دے میرے اور پلے اے سب Thank you.
بیٹھے ہاں امید شہر نے حوالے نال سارے بھائی رحمان بٹ صاحب انہیں سارا تعارف کرایا ہوں اصل انہیں تعارف حوالے نال کرانے کیونکہ انہیں بڑی محنت ہے سارا یہ پٹواری کلچر آ اصل جس طرح اس شیخوانی نے کی اج بنیا کسے دور 30-35 سال پہلے پرانے شیخوان بنے ہوئے تھے بڑے ستارہ ہونے سے اج کل تو نہ باجے بے شمار سا دے اپنا پرانے بازیاں کی یاد تازہ کرنے ہیں کیونکہ سارے بے شمار دوست ہیں جڑے بارے ملک انگلینڈ سعودی عرب دبئی کے محفل سننے لے کیونکہ ساری پہچان کے بارے میں ریاست پہچان اور میرے سارے بارے اچھا آئے ہیں سارے بھائی کی بڑی محبت ہے کیونکہ خود کی آپ کو بھی پیاری تو میرے نہیں لگا بڑے پیارے خیال ہے روزے پر کوئی بنا تھا اور سوال کرنا پیا کہ سوال حضور قبول فریاد کر جائے میرا روزے پر آمن دل کردا دوستاں نوں قدماں دلی دکھڑے سناواں نوں دل کردا بھائی او کے دوستاں نوں
ਬਹਿ ਕੇ ਵਿੱਚ ਕਦਮਾਂ ਦਿਲੀ ਦੁੱਖੜੇ ਸੁਣਾਵਣ ਨੂੰ ਦਿਲ ਕਰਦਾ ਸਰਕਾਰ ਨੇ ਉਹ ਤੜਪ ਤੜਪ ਕੇ ਰੋਜ਼ਾ ਆਈ ਆਵਾਮ ਮੇਰੇ ਸੜਦੇ ਸਰੀਰ ਇੱਕ ਤਾਂ ਦੂਰੀ ਉਹ ਮੈਨੂੰ ਅਦੂਰਵਾਲੀ ਚਈ ਮਾਰ ਗਈ ਚਈਓ ਮਾਰ ਗਈ ਉਹ ਆਈ ਆਵਾ ਮਦੀਨੇ ਨੇ ਸ਼ਹਿਰ ਵਾਲੂ ਆਈ ਹਵਾ ਬਾਈ ਉਹਦੀ ਕਮਲੀ ਮੈਂ ਕਾਲੀ ਤੂੰ ਜਾਵਾਂ ਦੱਸੇ ਜਾਵਾਂ ਜਾਵਾਂ ਦੇ ਵਾਲੀ ਤੂੰ ਜਾਵਾਂ ਦੱਸੇ ਵੱਖੋ ਦੀ ਸਾਰੇ ਮਾਰਾ ਵੀ ਤੂੰ ਜਾਵਾਂ ਦੱਸੇ ਸ਼ੇਰਖਾਨੀ ਇਨਸ਼ਾਅੱਲਾ ਜਾਰੀ ਰਹਿਸੀ ਚਲ ਜਦ ਤੱਕ ਤੁਸੀਂ ਸੁਣਨੇ ਰਹਿ ਸੋ ਅਸੀਂ ਸੁਣਾਉਣੇ ਰਹਿ ਸਾਂ ਜਿਹੜੇ ਲੋਕ ਸਾਡੇ ਨਾਲ ਹੈ ਉਹਨਾਂ ਦੀ ਬੜਾ ਮਿਹਰਬਾਨੀ ਸਾਜਿਦ ਮਹਿਮੂਦ ਸਾਹਿਬ ਹੈ ਜੀ ਉਸ ਤੋਂ ਬਾਅਦ ਸਮਰਨ ਮਜੀਦ ਸਾਹਿਬ ਆਣੇ ਜੀ ਜ਼ਬਰਦਸਤ ਜੀ ਰਿਜ਼ਵਾਨ ਸਾਹਿਬ ਹੈ ਮਦੀਨਾ ਮੁਨੱਵਰਾ ਤੋਂ ਉਹ ਵੀ ਆਣੇ ਜੀ ਚੰਗੀ ਮਹਿਫਲ ਹੋਣੀ ਵੀ ਇਨਸ਼ਾਅੱਲਾ ਮਹਿਫਲ ਜਾਰੀ ਰਹਿਸੀ ਜਦ ਤੱਕ ਤੁਹਾਨੂੰ ਲੋਕ ਸੁਣ ਸੋ ਫਰਮਾਇਸ਼ ਕਰ ਸੋ ਫਰਮਾਇਸ਼ ਵੀ ਇਨਸ਼ਾਅੱਲਾ ਪੂਰੀ ਹੋ ਸੀ ਜਿਹਦੇ ਬੈਠੇ ਹੋ ਫਰਮਾਇਸ਼ ਕਮੈਂਟ ਹੀ ਲਿਖੋ ਇਨਸ਼ਾਅੱਲਾ ਉਹ ਸ਼ੇਅਰ ਜਨਾਬ ਤੁਸੀਂ ਨਜ਼ਰ ਕੀਤਾ ਜਾ ਸੀ ਅਤੇ ਜੀ ਜਨਾਬ ਸਰਕਾਰ ਲਿਖਿਆ ਕਿ ਉਹ ਕੋਈ ਕਦੇ ਸ਼ਾਹਿਰ ਕੋਈ ਰਾਜਾ ਰਜ਼ਵਾਨ ਸਾਹਿਬ ਮਦੀਨਾ ਮੁਨੱਵਰਾ ਤੋਂ ਔਰ ਵਿਕਾਸ ਕਿਆਨੀ ਸਾਹਿਬ ਭਲਾਖਰ ਤੋਂ ਇਹਨਾਂ ਦੋਸਤਾਂ ਨੇ ਫਰਮਾਇਸ਼ ਸੀ ਕਿਉਂਕਿ ਅਸਾਂ ਨਾਤ ਨਾਲ ਹੀ ਮਜ਼ਮੂਨ ਸ਼ੁਰੂ ਹੋਇਆ ਨਾਤ ਨਾਲ ਹੀ ਬਹੁਤ ਸ਼ੇਰ ਪੜ ਸਾਂ ਬੜਾ ਪਿਆਰਾ ਸ਼ੇਰ ਸਰਕਾਰ ਨੇ ਦੇ ਸੀ ਜਿਹੜੇ ਦੋਸਤ ਸੁਣੇ ਪਏ ਮਦੀਨਾ ਮੁਨੱਵਰਾ ਬਾਈ ਜਦੂ ਜਾਨ ਮਦੀਨੇ ਵੱਲੋਂ ਤਾਰੇ
ہر بندے دی اپنی اپنی خواہش ہے بڑھ سا جدو جان مدینے وال لوگ سارے کیونکہ پٹواری کلچر آ اصل پٹواری لکھے لکھنا ہے سرکار نشان ہے لکھن والا لکھنا او جدو جان مدینے وال لوگ سارے دل ماڑا مدینے وال تری گچھا ایک دید سرکار دی پان خاطر دکھتاواں جہاناں نے جری گچھا بھائی ایک دید سرکار دی پان خاطر دکھتاواں جہاناں نے جری سرکاراں نے او ٹوری ٹوری او ٹوری ٹوری سرکار او تیری کملی میں کالی صدا کی تھی صدا کس طرح ہوئی کوار بلا مولا سرکار دے بوئے تھے کوار بلا مولا سرکار دے بوئے تھے کوار بلا مولا سرکار دے بوئے تھے Thank you.
ਸੁਣਿਆ ਤਾਂ ਹੀ ਸਦੀਆਂ ਪਹਿਲੇ ਖੁਦਾ ਨੇ ਸੁਣਾਇਆ ਹੋਵੇ ਤੇ ਲਿਖਣ ਵਾਲਾ ਲਿਖਣਾ ਉਹ ਜਿਸ ਦੀ ਆਮਾਂ ਉਹ ਜਿਸ ਦੀ ਆਮਾਂ ਦੀ ਖੁਸ਼ੀ ਵਿੱਚ ਰੱਬ ਕਮਲੀ ਮੈਂ ਕਾਲੀ ਨੂੰ ਜਾਵਾਂਗਾ ਦਿੱਤੇ ਜਾਵਾਂਗਾ ਤਾਂ ਤੇ ਬਾਲੀ ਨੂੰ ਜਾਵਾਂਗਾ ਦਿੱਤੇ ਕੋਈ ਕਰੇ ਨਾ ਰਾਜੀ ਨੂੰ ਜਾਵਾਂਗਾ ਦਿੱਤੇ ਜਨਾਬ ਪ੍ਰੋਗਰਾਮ ਬਣਾਏ ਜਾਰੀ ਸਾਰੀਆਂ ਜਿਹੜੇ ਲੋਕ ਕਮੈਂਟਸ ਕਰਨੇ ਪਏ ਉਹਨਾਂ ਨੇ ਨਾਂ ਵਿਕਾਸ ਕਿਆਨੀ ਸਾਹਿਬ ਸਾਰੇ ਨਾਲ ਜਨਾਬ ਲਾਈਵ ਕਾਫੀ ਦੇਰ ਤੋਂ ਮੌਜੂਦ ਹੈ ਇਹਨਾਂ ਨੂੰ ਬੜਾ ਸ਼ੁਕਰੀਆ ਜਾਣੇ ਜੀ ਇੱਕ ਤਾਂ ਸਾਥ ਬਜਾਇਆ ਮਾੜੀ ਫਰਮਾਇਸ਼ ਅੱਲਾ ਅੱਲਾ ਕੀਆ ਕਰੋ ਇਹ ਇਨਸ਼ਾਲਾ ਅਸਾਂ ਜਨਾਬ ਜਿੱਥੇ ਇਸਨੇ ਜਾ ਬੜਸੀ ਜ਼ਰੂਰ ਬਜਾ ਸਾਂ ਤਾਈ ਕਿ ਨਾ ਹੋਰ ਫਰਮਾਇਸ਼ ਕੀਤੀ ਅਤੇ ਆਣੇ ਇਹ ਸ਼ੇਰ ਜ਼ਰੂਰ ਪੜਿਆ ਕਦੀ ਐਸਾ ਵੀ ਹੋਵੇ ਤੂੰ ਆ ਜਾਵੇਂ ਪਿਛਲਾ ਮਜਾਜ਼ਾਨਾ ਰੰਗ ਸ਼ੁਰੂ ਹੋ ਸੀ ਕਦੀ ਐਸਾ ਵੀ ਹੋਵੇ ਵਿਕਾਸ ਕਿਆਨੀ ਐਡਵੋਕੇਟ ਭੁਲਾਖਰ ਵਾਲੇ ਬੜਾ ਇਹ ਸਾਡੇ ਮਿਹਰਬਾਨੀ ਇਹਨਾਂ ਨੇ ਸਾਡਾ ਪ੍ਰੋਗਰਾਮ ਸੁਣਨੇ ਪਏ ਜੀ ਸਿਕੰਦਰ ਰਾਜਾ ਸਾਹਿਬ ਆਣੇ ਜੀ ਮਾਸ਼ਾਅੱਲਾ ਜੀ ਬੱਟ ਸਾਹਿਬ ਕੀ ਅਜੇ ਪ੍ਰੋਗਰਾਮ ਲਾਇਆ ਕਰੋ ਇਨਸ਼ਾਅੱਲਾ ਜੀ ਇਹ ਵੀ ਨਾਲ ਨਾਲ ਚੱਲੇ ਰਹਿ ਸਕਣ ਨਾਲ ਨਾਲ ਸਿਆਸੀ ਪ੍ਰੋਗਰਾਮ ਵੀ ਚੱਲਣੇ ਤੁਸੀਂ ਫਰਮਾਇਸ਼ਾਂ ਵੀ ਚੱਲ ਸਕਣ ਸ਼ੇਅਰ ਜਿਹੜੇ ਤੁਸੀਂ ਸੁਣਨਾ ਚਾਹੁੰਦੇ ਹੋ ਕਮੈਂਟ ਸੀ ਤੁਸੀਂ ਫਰਮਾਇਸ਼ ਲਿਖੋ ਇਨਸ਼ਾਅੱਲਾ ਪ੍ਰੋਗਰਾਮ ਲਿਖਾਂ ਇਹ ਜਾਰੀ ਰਹਿ ਸਕੋ ਤੁਸੀਂ ਫਰਮਾਇਸ਼ਾਂ ਵੀ ਜਾਰੀ ਰਹਿ ਸਕਣ ਅਤੇ ਹੁਣ ਜਨਾਬ ਅਸਾਂ ਆਖਸਾ ਜਿਹੜੇ ਸਾਰੇ ਅੱਜ ਨੇ ਸ਼ਾਇਰ ਹੈ ਚੌਧਰੀ ਆਬਦ ਸਾਹਿਬ ਔਰ ਮੁਹੰਮਦ ਅਸ਼ਰਾਕ ਸਾਹਿਬ ਅਤੇ ਅਸ਼ਰਾਕ ਸਾਹਿਬ ਜਨਾਬ ਹੁਣ ਸ਼ੇਅਰ ਪੜ੍ਹ ਸਕਣ ਫਰਮਾਇਸ਼ਾਂ ਵੀ ਨਾਲ ਨਾਲ ਜਾਰੀ ਰਹਿ ਸਕਣ ਜਿਹੜੇ ਜਿਹੜੇ ਲੋਕ ਕਮੈਂਟਸ ਕਰ ਸਕਣ ਉਹਨਾਂ ਦੀਆਂ ਜੀ ਜਨਾਬ ਮੁਹੰਮਦ ਅਸ਼ਰਾਕ ਸਾਹਿਬ Thank you.
جس طرح فرمائش آئی بھائی ساز بجن اللہ یا اللہ کیا کرو اے ساڑے بھائی ایڈوکیٹ وکاس کیانی صاحب میرے علاقے نے بلاکنا جنہ تلقا اور رضوان راجہ صاحب جڑے مدینہ منورہ چے چونکہ وہ عزیز لکھے مجاز نہ پہلے شروع کیتا لیکن اساں جے دو چار بول سیف الملوک نے پرساں تے پرساں اسے طرز پر جس نے فرمائش ہوئی میں اللہ یا اللہ کیا کرو بسم اللہ جی اللہ یا اللہ کیا کر کرو اس طرز پر دو چار بول سیف الملوک نے بڑے دور تک سمائن سننے پہ اساں اگے مجاز نہ پہلو شروع کرنا
ਸਾਈਂ ਲਾਹੌਰ ਸਰਕਾਰ ਨੇ ਤਾਂ ਸਫ਼ਰ ਇਮਰਾਨ ਮਿਰਜ਼ਾ ਸਾਹਿਬ ਇੰਗਲੈਂਡ ਤੋਂ ਜਨਾਬ ਅਸਾਂ ਇਹਨਾਂ ਨਾਲ ਵੀ ਹਾਜ਼ਰੀ ਲਵਾਸਾਂ ਫਰਮੈਸ਼ ਔਰ ਮੇਰੇ ਭਾਈ ਰਾਜਾ ਸੇਠ ਸਾਹਿਬ ਇਸ ਬਜ਼ਮ ਵਿੱਚ ਸਾਡੇ ਨਾਲ ਹੈ ਤਸ਼ਰੀਫ ਆਵਰ ਹੈ ਮਲਕ ਅਵਤਾਰ ਸਾਹਿਬ ਔਰ ਰਹਿਮਾਨ ਭੱਟ ਸਾਹਿਬ ਸਾਈਂ ਲਾਹੌਰ ਸਾਹਿਬ ਨੇ ਤਰਜ਼ਾ ਪਰ ਇੱਕ ਦੋ ਬੋਲ ਬਿਸਮਿਲਾ ਜੀ ਸਾਹਿਬ ਸਾਡੇ ਦੋਸਤ ਇਹ ਵੀ ਬੈਰੂਨੇ ਮੁਲਕ ਇਹ ਆਪਣੀ ਜੀ ਨਾਈਸ ਬਹੁਤ ਚੰਗੀ ਮਹਿਫਲ ਜਾ ਰਹੀ ਹੈ ਇਮਰਾਨ ਮਿਰਜ਼ਾ ਸਾਹਿਬ ਇੰਗਲੈਂਡ ਤੋਂ ਤੱਕੜੇ ਪਏ ਜੀ ਬੜੀ ਮਿਹਰਬਾਨੀ ਬਹੁਤ ਸ਼ੁਕਰੀਆ ਸਿਕੰਦਰ ਰਾਜਾ ਸਾਹਿਬ ਔਰ ਮੈਚ ਕੀਤੀ ਜੀ ਮਾਸਟਰ ਜ਼ਹੀਰ ਅਫਜ਼ਲ ਖੁਰਮ ਸਾਹਿਬ ਨਾਲ ਕੋਈ ਸ਼ੇਅਰ ਸੁਣਾਓ ਇਹਨਾਂ ਜਣੇ ਕਿਸ਼ਨ ਹੋਇਆ ਸੁਨਾਸਣ ਨਹੀਂ ਤਾਂ ਮੈਂ ਸੁਣਾਈ ਦੱਸਾਂ ਅਬਰਾਰ ਮਲਿਕ ਸਾਹਿਬ ਆਉਣੇ ਜੀ ਵਾਹ ਵਾਹ ਬੱਟ ਸਾਹਿਬ ਅਤੇ ਇਹ ਜਨਾਬ ਫਰਮੈਸ਼ ਜਰਾ ਬੜੀ ਜੀ ਕਾਈ ਰਿਜ਼ਵਾਨ ਰਾਜਾ ਸਾਹਿਬ ਮਦੀਨਾ ਸ਼ਰੀਫ ਤੋਂ ਜੀ ਖੁਰਮ ਸਾਹਿਬ ਰਾਜਾ ਖੁਰਮ ਰਾਜਾ ਸਾਊਦੀ ਅਰਬ ਸਈਦ ਰਾਜਾ ਸਾਊਦੀ ਅਰਬ ਨਵੀਦ ਰਾਜਾ ਸਾਹਿਬ ਜੀ ਜ਼ੁਫਰਾਨ ਸਾਹਿਬ ਰਿਆਜ਼ ਤੋਂ ਜੀ ਰਾਜਾ ਅਰਸਲਾਨ ਸਾਹਿਬ ਰਾਜਾ ਰਮਜ਼ਾਨ ਸਾਹਿਬ ਸਾਊਦੀ ਅਰਬ ਤੋਂ ਜੀ ਰਾਜਾ ਤਾਰਕ ਸਾਹਿਬ ਰਾਜਾ ਵਹੀਦ ਸਾਹਿਬ ਜੀ ਅਤੇ ਰਾਜਾ ਇਸ਼ਤਿਆਕ ਸਾਹਿਬ ਰਾਜਾ ਫਿਆਜ਼ ਸਾਹਿਬ ਰਾਜਾ ਅਮਰ ਸਾਹਿਬ ਸ਼ਹਿਜ਼ਾਦ ਮਰਹੂਮ ਨੇ ਯਾਦ ਮੌਤ ਨਾਲ ਇੱਕ ਸ਼ੇਰ ਸੁਨਾਸਾਂ ਇਨਸ਼ਾਅੱਲਾ ਆਖਰ ਪਰ ਸੁਨਾਸਾਂ ਜੀ ਅਤੇ ਅਬਰਾਰ ਮਲਿਕ ਸਾਹਿਬ ਇਹ ਵੀ ਆਉਣੇ ਜੀ ਬੱਟ ਸਾਹਿਬ ਦੀ ਫਰਮਾਇਸ਼ ਮੈਂ ਵੀ ਕਰਸਾਂ ਇਹਨਾਂ ਦੀ ਫਰਮਾਇਸ਼ ਅਸਾਂ ਪੂਰੀ ਕਰਸਾਂ ਅਤੇ ਵਿਕਾਸ ਕਿਆਰੀ ਸਾਹਿਬ ਆਉਣੇ ਜੀ ਅੱਜ ਪ੍ਰੋਗਰਾਮ ਬੜਾ ਚੰਗਾ ਸ਼ੁਰੂ ਕੀਤਾ ਹੈ ਚਾਸੀ ਆ ਗਈ ਠੀਕ ਤਾਂ ਇਹ ਜਿਹੜੇ ਲੋਕ ਫਰਮਾਇਸ਼ ਕਰਨੇ ਪਏ ਇਨਸ਼ਾਅੱਲਾ ਇਹ ਵੀ ਪ੍ਰੋਗਰਾਮ ਤੁਸਾਂ ਦੀ ਨਜ਼ਰ ਕਰਸਾਂ ਤਾਂ ਹੁਣ ਤੁਸਾਂ ਸ਼ੇਰ ਸੁਨਾਸਣ ਜਨਾਬ ਆਬਦ ਸਾਹਿਬ ਜੀ ਜਨਾਬ ਚਾਰੀ ਦਾ ਪ੍ਰੋਗਰਾਮ Oh
ਸਾਡੇ ਨਾਲ ਪ੍ਰੋਗਰਾਮ ਤੱਕਣੇ ਪਏ ਜੀ। ਉਸ ਤੋਂ ਬਾਅਦ ਸਾਡੇ ਨਾਲ ਅਬਰਾਰ ਮਲਕ ਸਾਹਿਬ ਆਖਣੇ ਜੀ, ਇਹ ਸ਼ੇਰ ਜ਼ਰੂਰ ਸੁਣਾਇਆ, ਅੱਜ ਵੀ ਨਾਲ ਤੇਰੇ ਸਾਡਾ ਕਾਇਮ ਰਿਸ਼ਤਾ ਹੋਇਆ ਕਿ ਜੇ ਸਾਡੀ ਗੱਲਬਾਤ ਨਾ ਰਹੀ। ਇਹ ਫਰਮਾਇਸ਼ਾਂ ਯਾਦ ਰੱਖੋ ਜਿਹੜੇ ਲੋਕ ਕਰਾਉਣੇ ਪਏ, ਤੁਸੀਂ ਅੱਗੇ ਇਹ ਸ਼ੇਰ ਪੜ੍ਹਨੇ ਮਜ਼ਾ ਜ਼ਾਨਾ ਰੰਗ ਅਤੇ ਆਣੇ ਜੀ। ਆਵਾਜ਼ ਵਿੱਚ ਕੋਈ ਮਸਲਾ ਹੈ ਆਵਾਜ਼ ਵੀ ਚੈੱਕ ਕਰੋ। ਸਿਕੰਦਰ ਰਾਜਾ ਸਾਹਿਬ ਆਣੇ ਜੀ, ਇੰਗਲੈਂਡ ਤੋਂ ਮੈਂ ਪ੍ਰੋਗਰਾਮ ਤੱਕਣਾ ਪਿਆ, ਮਾਸਟਰ ਜ਼ਹੀਰ ਅਫਜ਼ਲ ਖੁਰਮ ਨਾਲ ਸ਼ੇਰ ਸੁਣਾਓ ਅਤੇ ਇਹਨਾਂ ਦੀ ਫਰਮਾਇਸ਼ਾਂ ਪਹਿਲੇ ਪੂਰੀ ਕਰ ਛੱਡਣੇ ਆ। ਪੂਰਾ ਜਹਾਲ ਨੇ ਰਿਜ਼ਵਾਨ ਰਾਜਾ ਸਾਹਿਬ ਆਣੇ ਜੀ, ਇਹ ਪੂਰਾ ਜਹਾਲ ਨੇ ਕਿਹੜੇ ਭਾਈ ਯਾਰ ਬੈਠੇ ਹੋਏ, ਇਹ ਤੁਸੀਂ ਜਨਾਬ ਅਸਾਂ ਪਹਿਲੇ ਦੱਸ ਸਕਦੇ ਹਾਂ ਸਟਿਆ, ਉਹ ਫਿਰ ਦੱਸੀ ਸਕਦੇ ਹਾਂ ਕਿ ਇਹ ਜਨਾਬ ਪੂਰਾ ਜਹਾਲ ਨੇ ਜਿਹੜੇ ਬੰਦੇ ਬੈਠੇ, ਇਹਨਾਂ ਨਾਂ ਰਾਜਾ ਸਹੀ ਸਾਹਿਬ ਆ ਜੀ। ਅਤੇ ਮਾਸਟਰ ਜ਼ਹੀਰ ਅਫਜ਼ਲ ਖੁਰਮ ਨਾਲ ਸ਼ੇਰ ਮੈਂ ਤੁਸੀਂ ਨਜ਼ਰ ਕਰਨਾ। ਅਤੇ ਮਾਸਟਰ ਜ਼ਹੀਰ ਅਫਜ਼ਲ ਖੁਰਮ ਸਾਹਿਬ ਲਿਖਣੇ ਕਿ ਜਦੋਂ ਇਸ਼ਕ ਨੇ ਮਕਤਬ ਵਿੱਚ ਉਸੇ ਦਾਖਲ, ਤੇਰੀ ਜਾਨ ਪੇ ਬਹੁਤ ਸੇ ਜ਼ੁਲਮ ਹੋਣਗੇ, ਹੋਗਾ ਖੜਾ ਅਕੇਲਾ ਦਰਮਿਆਨ ਮੈਂ ਤੂੰ, ਤੇਰੇ ਚਾਰ ਚੁਫੇਰੇ ਅਲਮ ਹੋਣਗੇ। ਇਸ਼ਕ ਹੈ ਬੁਨਿਆਦ ਬਸ ਗਮ ਕੀ ਹੈ, ਜਿੱਧਰ ਜਾਏਗਾ ਤੂੰ ਉਧਰ ਗਮ ਹੋਵੇਂਗੇ। ਖੁਰਮ ਰੋ ਨਾ ਹੱਸ ਕੇ ਗੁਜ਼ਾਰ ਜ਼ਿੰਦਗੀ, ਤੇਰੇ ਰੋਨੇ ਸੇ ਗਮ ਨਾ ਕਮ ਹੋਵੇਂਗੇ। ਤੋ ਸਾਡੇ ਉਸਤਾਦ ਵੀ ਹੈ ਮਾਸਟਰ ਜ਼ਹੀਰ ਅਫਜ਼ਲ ਖੁਰਮ ਸਾਹਿਬ, ਅਤੇ ਇਹਨਾਂ ਨਾਲ ਫਿਰ ਮੈਂ ਇੱਕ ਸ਼ੇਰ ਲਿਖਿਆ, ਉਹ ਵੀ ਤੁਸੀਂ ਨਜ਼ਰ ਕਰਸਾਂ ਕਿ ਕਰ ਸਾਹਮਣਾ ਗਮਾਂ ਦਾ ਹੱਸ ਕੇ ਤੇ, ਕਰ ਸਾਹਮਣਾ ਗਮਾਂ ਦਾ ਹੱਸ ਕੇ ਤੇ, ਹੱਸਦਾ ਤੱਕ ਕੇ ਗਮ ਵੀ ਲੁਕ ਜਾ ਸਨ, ਝੋਲ ਝੋਲੇ ਬਾਹਰ ਨੇ ਕੁਝ ਐਸੇ ਖਿੜੇ ਆਬਲੇ ਵੀ ਫਿਰ ਸੁੱਕ ਜਾ ਸਨ। ਉਹ ਕਈ ਪਹਿਲੂ ਹਨ ਖੁਸ਼ੀ ਦੇ ਗਮ ਵਿੱਚ ਵੀ, ਜੇ ਗਰ ਸਮਝੇ ਤੇ ਅਥਰੂ ਵੀ ਰੁਕ ਜਾ ਸਨ, ਉਹ ਨਾ ਰਹੀਆਂ ਨਾ ਇਹ ਹੀ ਰਹਿਮਾਨ ਰਹਿ ਸਨ, ਖੁਸ਼ੀਆਂ ਮੁੱਕੀਆਂ ਸਨ ਗਮ ਵੀ ਮੁੱਕ ਜਾ ਸਨ। ਤੇ ਗਮਾਂ ਨਾਲ ਸਾਹਮਣਾ ਹਮੇਸ਼ਾ ਇਸ ਤਰ੍ਹਾਂ ਕਰਿਆ ਜਨਾਬ। ਸਾਡੇ ਨਾਲ ਅਬਰਾਰ ਮਲਕ ਸਾਹਿਬ ਆਣੇ ਜੀ, ਵਾਹ ਜੀ ਵਾਹ, ਆਵਾਜ਼ ਵੀ ਠੀਕ ਹੋਏਗੀ। ਪੂਰਾ ਯਾਦ ਵਾਲੇ ਜਿਹੜੇ ਦਾ ਨਾਮ ਵੀ ਅਸਾਂ, ਸਿਕੰਦਰ ਰਾਜਾ ਸਾਹਿਬ ਜੀ, ਵੇਹੀ ਜੰਜੂਆ ਸਾਹਿਬ ਸਾਡੇ ਦੋਸਤ ਤਰਕਾਲੀ ਸ਼ੇਰ ਸ਼ਾਹੀ ਤੂੰ, ਇਹ ਵੀ ਜਨਾਬ ਪ੍ਰੋਗਰਾਮ ਤੱਕਣੇ ਪਏ। ਅਬਰਾਰ ਮਲਕ ਸਾਹਿਬ, ਰਿਜ਼ਵਾਨ ਸਾਹਿਬ ਦੀਨਾ ਤੋਂ, ਮਨਵਰਾ ਤੋਂ, ਸਾਊਦੀ ਅਰਬ ਤੋਂ ਤੱਕਣੇ ਪਏ। ਨਵੀਦ ਸਾਹਿਬ ਜੀ, ਜ਼ੁਫਰਾਨ ਸਾਹਿਬ ਜੀ, ਰਾਜਾ ਅਰਸਲਾਨ, ਬਹੁਤ ਸਾਰੇ ਸਾਡੇ ਦੋਸਤ ਸਾਊਦੀ ਅਰਬ ਗਰੁੱਪ ਤੱਕਣਾ, ਸ਼ਹਿਜ਼ਾਦ ਮਰੂਮ ਵਿੱਚ ਯਾਦ ਵਿੱਚ ਮੌਤ ਨਾਲ ਸ਼ੇਰ ਸੁਣਾਇਆ ਹੈ, ਇਹ ਵੀ ਇਨਸ਼ਾਅੱਲਾ ਜੀ ਅੱਗੇ ਤੁਸੀਂ ਸੁਣਾ ਸਾਂ, ਕਿਉਂਕਿ ਇੱਕ ਤਰੀਕਾਕਾਰ ਆ ਮੌਤ ਨੇ ਸ਼ੇਰ ਵੀ ਆਖਰ ਆਪਾਂ ਤੁਸੀਂ ਸੁਣਾ ਸਾਂ। ਸਿਕੰਦਰ ਰਾਜਾ ਸਾਹਿਬ, ਬੜੀ ਮਿਹਰਬਾਨੀ ਹੈ। ਇਮਰਾਨ ਮਿਰਜ਼ਾ ਸਾਹਿਬ ਇੰਗਲੈਂਡ ਤੋਂ ਜੀ, ਇਮਰਾਨ ਮੁਸ਼ਤਾਕ ਰਾਜਾ ਸਾਹਿਬ ਕੰਦਰ ਸ਼ਹਿਰ ਤੋਂ, ਸਾਡੇ ਤੱਕਣੇ ਵਿਕਾਸ ਕਿਆਨੀ ਸਾਹਿਬ, ਐਮ ਏ ਸਬੂਰ ਮਲਕ ਸਾਹਿਬ, ਅਤੇ ਹੋਰ ਜਿਹੜੇ ਲੋਕ ਸਾਡੇ ਨਾਲ ਤੱਕਣੇ, ਇਹ ਆਣੇ ਜੀ ਥੋੜ੍ਹੇ ਜਿਹੜੇ ਵੀ ਮਾੜਾ ਸਲਾਮ ਦਿਆ ਹੈ ਜੀ, ਇਹ ਰਿਜ਼ਵਾਨ ਰਾਜਾ ਸਾਹਿਬ, ਠੀਕ ਹੈ ਜੀ। ਮੁਹੰਮਦ ਵਿਆਸ ਸਾਹਿਬ ਹੈ ਜੀ, ਇਹ ਵੀ ਪ੍ਰੋਗਰਾਮ ਤੱਕਣੇ ਪਏ, ਅਤੇ ਅਸਾਂ ਜਨਾਬ ਇਹ ਜਿਹੜੀ ਸ਼ੇਰਖਾਨੀ ਇਸ ਦੀ ਜਾਰੀ ਰੱਖਣੇ ਹਾਂ, ਅਤੇ ਹੁਣ ਜਨਾਬ ਪ੍ਰੋਗਰਾਮ ਅਸਾਂ ਸੰਗੀ ਉੱਥੋਂ ਹੀ ਸੁਣਾਉਣੇ ਆ ਜਿੱਥੋਂ ਪ੍ਰੋਗਰਾਮ ਵਾਲੇ ਪਾਸੇ ਆਇਆ ਸਾ ਜੀ। ਜਨਾਬ ਸ਼ੇਰਾਂ ਵਾਲੇ ਪਾਸੇ ਆਉਣੇ ਜੀ, ਮਜਾ ਜ਼ਾਨਾ ਰੰਗ ਜੀ, ਅਤੇ ਸ਼ੇਰ ਸੁਣਾਓ ਬਾਬੂ ਗਜ਼ਲਫਰ ਸਾਹਿਬ ਨੇ ਸ਼ੇਰ ਆਇਆ, ਅਸਾਂ ਉਹਨਾਂ ਨੇ ਸ਼ੇਰ ਦੀ ਬਜਾ ਕਰਸਾਂ।
ओ मेरे सजना कोई जे आके दाना मनिया ओ कोई जे आके दाना मनिया ओ कंडे सुनी ता सजना इंतजार करिया यूरोप और इब्राहिम मलक साहब और रिजवान राजा साहब इन्होंने सूसी फरमैश इन्होंने नजर करना सी इतिहास सरकार ने लिखा है सरकार लिखने के धोखे करी धोखे करी ओ रजवान राजा साहब चूंकि उम्मीद एक इस चैनल ने हवाले नाल महफल होनी भी साड़ी दूर दराज तू संगी दोस्त प्रोग्राम तकने पे सुनने पे बड़ा प्यारा शेर जनाब
ਬਾਬੂ ਅਕਬਰ ਤਾਲਬ ਬਾਬਾ ਸਾਹਿਬ ਨਸ਼ੇਰਾ ਵਾਹ Thank you.